वेद पुराण
सुने तारे वेद पुराण साध भाग सुने तारे निमखना हर गुण गावे निमखना हर गुण गावे को माई भूलियो मन समझा को माई भूलियो मन समझा वेद पुराण साध भाग सुने करे वेद पुराण साधु मग सुने करे निमखना हर गुण गावे निमखना हर गुण गावे को माई भूलियो मन समझा को माई भूलियो मन समझा दुर्लभ दे पाए मानस की दुर्लभ दे पाए मानस की बिरथा जन्म सिरावे पाए मानस के बिरथा जन्म सिरावे बिरथा जन्म सिरावे को माई भूलियो मन समझा को
संकट बने माया महा संकट बने तास्या रोज उपजा तास्या रुच उपजावे तास्या रुच उपजावे को माई भूलिया मन समझा वेद पुराण
साधु मग सोने करे निमखना हर गुण गावे निमखना हर गुण गावे को मन समझा को माई भूलिया मन समझा को माई भूलियो मन समझावे भूलियो मन समझावे कहे रविदास सबे नहीं समझस कहे रविदास सब न समझ भूल परे जैसे बमरे सुन बावरे सुन बावरे तू काए देख बुलाना मन समझावे सुन बावरे न्यो कूड़ा लायो न्यो कूड़ा लायो रे मन भूले बावरे न्यो कूड़ा लायो कोई माई को माई भूले मन समझावे भूले मन समझावे वेद पुराण साधु मत सुनकर ए नहीं कि कोई समझाने वाला नहीं किसे नु कोई समझाने वाला ही ना होवे जदों कदी स्कूल नहीं सन हुंदे कॉलेज यूनिवर्सिटियां नहीं सन हुंदियां उदों कोई अनपढ़ रह जाए आखे मैनू कुछ ज्ञान नहीं तो हो सकता है पर जदों कदम कदम ते पादे मौजूद होन किताबां भी आम नहीं गुरु ग्रंथ साहिब वर्गे गुरु मौजूद होन ते फिर भी कोई आखे मैनू जीवन दा पता नहीं जीवन दा ज्ञान नहीं गुरु ने बाणी विच आखिया कि मैं देखदा कि पंकज मोह पग नहीं चाले पग नहीं चाले एह मन मींड को एह मन मींड को
कमल की सार नहीं मूल पाए। पर अगले पासे एक लाइन आख दित्ती, ओए कि मैं देखना चिक्कड़ विच पैदा हो गया है कमल फुल, ते उसे चिक्कड़ विच रहायश है डड्डू दी मेंढक दी, ओ नहीं जानदा कमल की है चिक्कड़ विच रहिंदा। पर कहन लगे ये नहीं कि उन्हूं कोई समझान वाला नहीं। गुरबानी ने अगली लाइन बड़ी स्पष्ट आखी, ये नहीं कि उन्हूं समझान वाला कोई नहीं। भर उस्ताद जदों भंवरा बोलदा है ना कमल फुल ते बाहरों आके, ते गुरु कहिंदे ने मैनूं इउं दिसदा है, ये भी पद है, ये भी उस्ताद है, ये भी कोई टीचर है, ते समझाना चाहता है उस चिक्कड़ विच बैठे हुए डड्डू नूं मेंढक नूं। नहीं उन्हें समझाने वाला कोई नहीं। और रोज आउंदा दूरों चल के आउंदा भंवरा, ते जेड़ा वो गूंजदा है ना, वो उनकी गूंज विच्चों मैनू इउं नजर आंदा है जिवें मेंढक लई कोई मैसेज दिंदा है। पर सदियां बीत गईयां ने, चिक्कड़ विच डड्डू भी ने, ते दूरों उड़ के आने वाले भंवरे भी बोलते ने, अज तक मेंढक ने अपना सुभाव नहीं छड्डिया। दूजे पासे भंवरा अपना फर्ज अदा करी जांदा है, वो आके गूंजदा है, बोलदा है, सदियों तो बोल रहा है, अज तक किसे मेंढक नू ए नहीं ख्याल आया भी ये मैनू की मैसेज दिंदा है। गुरु बाणी विच कहंदे ने, पर उस्ताद नित भाखिया बोले, भर उस्ताद नित भाखिया बोले, क्यों बुझे जाने बुझाई, वो बुझदा ही नहीं, आवाज ही नहीं सुनना। गुरु कहंदे ने आवाजा दे रहे हैं, आखदा है सुन बावरे तू काए देख भुलाना, सुन बावरे नेहु कूड़ा लाए, रोज समझांदा है। पर गुरु ने बाणी अंदर एक था बड़ी खूबसूरत एग्जाम्पल दे के कुछ लफज वरते ने, कहिंदे ने मन की हालत की है, दो चीज़ों का उदाहरण दिता ने, एक नृत का एक आवाज का वाजे वजाण का। हुण दो गल्लां बिल्कुल वक्रियां वक्रियां ने, नृत सुनिया नहीं जा सकता, वेख्या जा सकता है, वो अखां नाल संबंध रखता है, जिंदे कन्न ना भी होण सुनन वाले वो नृत देख सकता है, क्योंकि नृत देखण वाली चीज़ है, देख के समझ पैंदी भी कैसा खूबसूरत नृत है। ते वाजे वजाने जड़े ने आवाज जड़ी वो कन्ना नाल संबंध रखती, वो अखां नाल संबंध नहीं रखती, अखां तो अंधा भी होवे
ਤਾਂ ਉਹ ਆਵਾਜ਼ ਸੁਣ ਸਕਦਾ, ਸੰਗੀਤ ਸੁਣ ਸਕਦਾ। ਚੰਗੇ ਚੰਗੇ ਸੰਗੀਤਕਾਰ ਨੈਣਾ ਤੋਂ ਵਿਹੂਣੇ ਵੀ ਨੇ। ਪਰ ਗੁਰੂ ਕਹਿੰਦੇ ਨੇ ਕਿ ਐਡੀ ਅਜੀਬ ਗੱਲ ਹੈ, ਮਨ ਨੂੰ ਸਮਝਾਉਣ ਵਾਸਤੇ ਨਿਰਤ ਭਾਵ ਪ੍ਰੈਕਟੀਕਲੀ ਮੈਂ ਕੁਛ ਕਰਕੇ ਦਿਖਾਇਆ। ਹੁਣ ਗੁਰੂ, ਮੈਂ ਕਈ ਵਾਰ ਕਹਿੰਦਾ, ਇੱਕ ਖਿਆਲ ਕਰਿਓ, ਬਾਣੀ ਇੱਕ ਚੀਜ਼ ਸਪਸ਼ਟ ਕਰਦੀ ਹੈ ਕਿ ਗੁਰੂ ਨੇ ਕਿਹਾ ਕੁਝ ਹੋਰ ਅਤੇ ਕੀਤਾ ਕੁਝ ਹੋਰ ਨਹੀਂ, ਇਹ ਫਰਕ ਹੈ। ਸਾਡੇ ਆਮ ਜੀਵਨ ਵਿੱਚ ਕਈ ਵਾਰ ਸਾਡੇ ਜੀਵਨ ਦਾ ਕਰਮ ਜਿਹੜਾ ਹੈ ਉਹ ਸਾਡੇ ਵਿਚਾਰਾਂ ਨਾਲ ਗੱਲਾਂ ਨਾਲ ਨਹੀਂ ਮਿਲਦਾ। ਅਸੀਂ ਕਹਿੰਦੇ ਕੁਝ ਹੋਣਾ, ਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ, ਕਹਿੰਦੇ ਨੇ ਕਹੀਅਤ ਆਣ ਅਚਰੀਅਤ ਆਣ, ਕਿਛ ਸਮਝ ਨਾ ਪਰੇ ਅਪਰਮਾਇਆ। ਸਾਡਾ ਕਹਿਣਾ ਕੁਝ ਹੋਰ ਹੈ, ਆਚਰਨ ਕੁਝ ਹੋਰ ਹੈ, ਪਰ ਗੁਰੂ ਐਸਾ ਨਹੀਂ। ਗੁਰੂ ਕਹਿੰਦਾ ਵੀ ਉਹ ਹੀ ਹੈ ਅਤੇ ਕਰਦਾ ਵੀ ਉਹ ਹੀ ਹੈ। ਹੁਣ ਕਰਨਾ ਜਿਹੜਾ ਹੈ ਉਹ ਨਿਰਤ ਹੈ ਅਤੇ ਕਹਿਣਾ ਜਿਹੜਾ ਉਹ ਕੰਨਾਂ ਦੇ ਮੁਤਾਜ ਹੈ, ਉਹ ਆਵਾਜ਼ ਹੈ। ਗੁਰਬਾਣੀ ਜਦੋਂ ਅਸੀਂ ਨੇੜੇ ਹੋ ਕੇ ਦੇਖਾਂਗੇ ਤਾਂ ਇਹ ਨਹੀਂ ਕਿ ਨਿਰੀ ਗੁਰੂ ਨੇ ਆਵਾਜ਼ ਦਿੱਤੀ ਹੈ, ਆਪਣਾ ਜੀਵਨ ਵੀ ਗੁਰੂ ਦਾ ਦੇਖਣਾ ਹੋਵੇ ਤਾਂ ਬਾਣੀ ਵਿੱਚੋਂ ਦੇਖਿਆ ਜਾ ਸਕਦਾ। ਇਸ ਲਈ ਆਪਾਂ ਇੱਕ ਲਫ਼ਜ਼ ਅਕਸਰ ਪੜ੍ਹਦੇ ਹਾਂ, ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ ਡਿੱਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਕਿਉਂਕਿ ਸ਼ਬਦ ਦੀ ਵਿਚਾਰ ਵਿੱਚੋਂ ਗੁਰੂ ਦਿਸਦਾ ਹੈ। ਉਹਦੀ ਵਿਚਾਰ ਅਤੇ ਉਹਦਾ ਵਿਹਾਰ ਇੱਕੋ ਜਿਹਾ ਹੈ। ਹੁਣ ਮਨ ਦਾ ਇੱਥੇ ਮਕਸਦ ਕੀ ਹੈ, ਮਨ ਦੀ ਮਹਾਨਤਾ ਕੀ ਹੈ, ਕਿਉਂ ਮਨ ਨੂੰ ਸਮਝਾਓ? ਬਈ ਸਤਿਗੁਰੂ ਨੇ ਬਾਣੀ ਵਿੱਚ ਆਖ ਦਿੱਤਾ, ਮਨ ਸਮਝਾਵਣ ਕਾਰਨ ਕਛੂ ਹੈ ਕਿ ਪੜ੍ਹੀਏ ਗਿਆਨ। ਜਿੰਨੀਆਂ ਗਿਆਨ ਦੀਆਂ ਪੁਸਤਕਾਂ, ਜਿੰਨੇ ਗਿਆਨਵਾਨ ਲੋਕ, ਜਿੰਨੇ ਗਿਆਨਵਾਨ ਪ੍ਰਚਾਰਕ ਜਾਂ ਸਾਧਨ ਨੇ, ਉਹ ਮਨ ਨੂੰ ਸਮਝਾਉਣ ਲਈ ਨੇ। ਕਿਉਂ ਇੰਨਾ ਉਪਰਾਲਾ ਮਨ ਲਈ ਕਿਉਂ? ਜਵਾਬ ਬੜਾ ਖੂਬਸੂਰਤ ਸੀ, ਕਿਉਂਕਿ ਮਨ ਜਿਹੜਾ ਹੈ ਉਹ ਤਨ ਨੂੰ ਕੰਟਰੋਲ ਕਰਦਾ ਹੈ ਅਤੇ ਮਨੁੱਖਾ ਜਨਮ ਜਿਹੜਾ ਮਿਲਿਆ ਉਹ ਹੈ ਇੱਕ ਤਨ ਬਈ ਪ੍ਰਾਪਤ ਮਨੁੱਖ ਦੇ ਹੋਈ ਆ, ਮਨੁੱਖਾ ਦੇ ਹੀ ਇੱਕ ਤਨ ਹੈ। ਅਤੇ ਤਨ ਜਿਹੜਾ ਹੈ ਉਹ ਮਨ ਦਾ ਇੱਕ ਟੂਲ ਬਾਕਸ ਹੈ, ਹੱਥ ਖੁਦ ਕਰਦੇ ਨੇ, ਉਹ ਦੇਖਦੇ ਨੇ, ਅੱਖਾਂ ਦੇਖਦੀਆਂ ਨੇ, ਕੁਛ ਕਰਦੀਆਂ ਨਹੀਂ, ਕੰਨ ਸੁਣਦੇ ਨੇ ਪਰ ਦੇਖਦੇ ਨਹੀਂ, ਅੱਖਾਂ ਦੇਖਦੀਆਂ ਨੇ ਪਰ ਸੁਣਦੀਆਂ ਨਹੀਂ, ਪੈਰ ਚੱਲਦੇ ਨੇ ਪਰ ਦੇਖਦੇ ਨਹੀਂ। ਮੈਂ ਇੱਕ ਵਾਰ ਕਿਤੇ ਸੀ ਸ਼ਬਦ ਆਇਆ ਸੀ ਕਿ ਇਹ ਸਰੀਰ ਸਭ ਧਰਮ ਹੈ, ਅਤੇ ਇਹਦੀ ਵਿਆਖਿਆ ਵਿੱਚ ਅੱਜ ਕੀਤੀ ਸੀ, ਕਿੰਨੇ ਮਿਲ ਕੇ ਚੱਲਦੇ ਨੇ, ਕਦਮ ਕਦਮ 'ਤੇ ਛੇੜੇ ਵੱਜਣ ਪੈਰਾਂ ਨੂੰ, ਜੇ ਅੱਖਾਂ ਦੇਖਣ ਨਾ ਤਾਂ ਅੱਖਾਂ ਪੈਰਾਂ ਲਈ ਦੇਖਦੀਆਂ ਨੇ, ਕਿਤੇ ਇਹਨੂੰ ਠੇਡਾ ਨਾ ਵੱਜ ਜਾਏ, ਇੱਕ ਦੂਜੇ ਨੂੰ ਵੇਖ ਵੇਖ ਕੇ ਇੱਕ ਦੂਜੇ ਦਾ ਸਹਾਰਾ ਬਣਦੇ ਨੇ। ਪਰ ਕਿੱਡੀ ਅਜੀਬ ਗੱਲ ਹੈ, ਸਾਰੇ ਟੂਲ ਵੱਖਰੇ ਵੱਖਰੇ ਨੇ, ਹੱਥਾਂ ਨੇ ਪੈਰ ਨਹੀਂ ਬਣ ਜਾਣਾ, ਪੈਰਾਂ ਨੇ ਅੱਖਾਂ ਨਹੀਂ ਬਣ ਜਾਣੀਆਂ, ਅੱਖਾਂ ਨੇ ਕੰਨ ਨਹੀਂ ਬਣ ਜਾਣਾ, ਸਾਰੇ ਟੂਲ ਨੇ ਤੇ ਹੈਨ ਮਨ ਦੇ ਅਧੀਨ। ਜਿਵੇਂ ਟੂਲ ਬਾਕਸ ਹੁੰਦਾ ਨਾ, ਤਨ ਕੀ ਹੈ, ਇੱਕ ਟੂਲ ਬਾਕਸ ਹੈ ਜਿਹਦੇ ਵਿੱਚ ਵੱਖਰੇ ਵੱਖਰੇ ਟੂਲ ਮਨੁੱਖ ਨੂੰ ਮਿਲੇ ਨੇ। ਅਤੇ ਗੁਰੂ ਨੇ ਬਾਣੀ ਵਿੱਚ ਆਖਿਆ, ਹਰ ਟੂਲ ਦਾ ਆਪਣਾ ਕੰਮ ਹੈ। ਨਿਰਤ ਦੇਖਣਾ ਹੋਵੇ ਤਾਂ ਅੱਖਾਂ ਦੀ ਲੋੜ ਹੈ,
आवाज सुननी होवे तां कन्नां दी लोड़ है। ते इत्थे गुरु ने मन संबंधी एक गल कह दिती है, कहन लगे मैं उन्हूं प्रैक्टिकली जीवन जी के भी दिखाया। ते बाणी द्वारा आवाजां दे दे के समझा के भी समझाने की कोशिश की है। सतगुरु की बाणी का एक शब्द है, रे मन मूल सिमर सुखदाता, मन नूं संबोधन है। रे मन मूल सिमर सुखदाता, नानक दास तुझे समझावित है। नानक समझा रहा है, तो समझा रहा है बाणी विच बैठा, प्रैक्टिकली भी यो कुछ कर रहा है। पर हुण गुरु कहिंदे ने मैं परेशान इस गल तो हाँ भी मन एक वह चीज़ है, हुण तक क्यों नहीं समझिया, क्योंकि अखां तो अंधा भी है ते कन्नां तो बोला भी है। हुण अखां तो अंधा होण करके गुरु दा कर्म भी नहीं पछाण सकदा पिया, निरत नहीं पछाण सकदा पिया, ते कन्नां तो बोला होण करके बाणी नहीं समझ सकदा पिया। गुरु ने बाणी विच आखिया, कहन लगी निरत करे बहु बाजे बजाए। दोनों काम किए, आवाजा भी दती है, बाजे बजाए ते निरत किए, भाव प्रैक्टिकली करके भी दिखाया जीवन। पर करा की, कहन लगे निरत करे बहु बाजे बजाए, ए मन अंधा बोला है। मन अंधा भी है, बोला भी है। कहां बुझारत बुझे डोरा, जो कि बुझारत सवाल करे किसे बोले दे सामने, ते वो तो जे रात आखोगे तो कवेगा दिन, क्योंकि उन्हें समझ नहीं आनी। कहन लगे कहां बुझारत बुझे डोरा, निस कही है तो समझे बोरा, उन्हें रात आखोगे दिन समझेगा। कहां बिशन पर गावे गोंग, जतन करे तो भी सुन पांग। कहो पिंगल पर बुद्ध पर पावन, हर एक टूल मन दे अधीन है। एक ख्याल करियो, मैं कोशिश करांगा कल सवेर के समागम विच भी इस गल नूं चंगी तरह हो इस टॉपिक नूं अगे ले जाइए, क्योंकि हर एक चीज अपना काम कर रही है, पर किसे दे अधीन होके कर। मन नूं समझाने की क्यों लोड़ है, क्योंकि जीवन मनुख का मिलिया मनुखा दे नाल, पर इंदा जीवन जीवन दा जेड़ा मैनेज करन वाला मैनेजर है भी इस तन नूं किवें वरतना है, वो है मन। ते एक ख्याल करियो, तन ओहो कुछ कर्म करदा है, क्योंकि हिसाब किताब तो कर्मां दा है, आखिर आया भी कर्म करन लई। संसार अंदर मनुख नूं जन्म मिलिया तो कर्म करन लई, इसलिए कर्मों का ही हिसाब होना है, जन्म का हिसाब नहीं होना, कर्म का होना। किसी चंगी उची कुल विच पैदा हो जाए, किसी डॉक्टर की कुल विच पैदा हो जाए, किसी ब्राह्मण की विद्वान की कुल विच पैदा हो जाए, पर उनके कर्म वो ना हो तो प्रबंध नहीं, कर्मों का हिसाब है। कर्मी आपो अपनी के नेड़े के दूर, सतगुरु ने बाणी विच भी आखे, कहन लगे कर्मा दा हिसाब हुंदा है। ते कर्म जिन्ना है ओ तन ने करना है, मन ने नहीं करना। मन ने सिर्फ तन नूं फैसला करके सेध देनी ला भी हुण आ काम कर। मन दा फैसला है, तन दा कर्म है। जे मन ना कर, सतगुरु ने बाणी विच हर गल का जवाब दिता है,
ਕਹਿੰਦੇ ਨੇ ਮਨ ਭੁੱਲੇ ਬਹੁਤ ਚਿੱਤੇ ਵਿਕਾਰ ਹੈ। ਜੇ ਮਨ ਭੁੱਲ ਜਾਏ ਆਪਣਾ ਕਰਤੱਵ ਤਾਂ ਬੜੇ ਵਿਕਾਰ ਹੀ ਚਿਤਵੇਗਾ, ਦਿਨ ਰਾਤ ਬੁਰਾਈਆਂ ਹੀ ਚਿਤਵੇਗਾ। ਮਨ ਭੁੱਲੇ ਬਹੁਤ ਚਿੱਤੇ ਵਿਕਾਰ, ਮਨ ਭੁੱਲੇ ਸਿਰ ਆਵੇ ਬਾਹਰ, ਸਿਰ 'ਤੇ ਪੰਡਾਂ ਗੁਨਾਹਾਂ ਦੀਆਂ ਚੁੱਕ ਲੈਂਦਾ ਹੈ। ਲੋਕ ਅਵਗਣਾ ਕੀ ਬੰਨੇ ਗੰਠੜੀ, ਗੁਣ ਨਾ ਵਿਆਹ ਜੇ ਕੋਏ। ਇਹ ਕਰਦਾ ਤਾਂ ਨਾ ਲੇਕਿਨ ਫੈਸਲਾ ਮੰਨਦਾ ਹੈ। ਹੁਣ ਜਿਹੜਾ ਮੈਨੇਜਰ ਜਿਹੜਾ ਤਨ ਨੂੰ ਸੇਧ ਦੇ ਰਿਹਾ, ਇਸੇ ਲਈ ਗੁਰੂ ਨੇ ਆਖਿਆ ਬਾਣੀ ਅੰਦਰ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ। ਗਲਤ ਬਣਦੀ ਹੈ, ਮਨ ਨੇ ਹਰ ਫੈਸਲਾ ਦੇਣਾ ਅਤੇ ਇਸ ਲਈ ਸਮਝਾਉਣ ਦੀ ਲੋੜ ਮਨ ਨੂੰ ਹੈ, ਤਨ ਉਹਨੂੰ ਹੀ ਸਮਝਾਇਆ ਜਾ ਸਕਦਾ। ਇਸੇ ਲਈ ਗੱਲ ਵਾਰ ਵਾਰ ਮਨ ਦੀ ਹੈ। ਕਹਿਣ ਲੱਗੇ ਮਨ ਭੁੱਲੇ ਬਹੁਤ ਚਿੱਤੇ ਵਿਕਾਰ, ਮਨ ਭੁੱਲੇ ਸਿਰ ਆਵੇ ਬਾਹਰ। ਅਤੇ ਕਹਿਣ ਲੱਗੇ ਜੇ ਮਨ ਮੰਨ ਜਾ ਚੰਗੇ ਪਾਸੇ ਲੱਗ ਪਏ ਤਾਂ ਕੀ। ਇੱਕਦਮ ਉਸ ਦਿਨ ਵੀ ਲਫਜ਼ ਆਏ ਸਨ ਕਿ ਮਨ ਇੰਨਾ ਕੀਮਤੀ ਹੈ ਜੇ ਚੰਗੇ ਪਾਸੇ ਲੱਗ ਪਏ ਪਲਾਂ ਵਿੱਚ ਰੱਬ ਤੱਕ ਪਹੁੰਚਾ ਵੀ ਸਕਦਾ, ਬਲਕਿ ਰੱਬ ਦੇ ਬਰਾਬਰ ਦੀ ਕੀਮਤ ਰੱਖਦਾ ਹੈ। ਜੇ ਕੋਈ ਚੀਜ਼ ਦੇ ਤੋਲ ਕੇ ਲੈਣੀ ਹੋਵੇ ਤਾਂ ਬਰਾਬਰ ਦੀ ਕੀਮਤ ਹੋਣੀ ਚਾਹੀਦੀ ਹੈ, ਤਾਂ ਹੀ ਮਿਲਦੀ ਹੈ। ਅਤੇ ਗੁਰੂ ਨੇ ਕਹਿ ਦਿੱਤਾ ਕੰਚਨ ਸਿਉਂ ਪਾਈਏ ਨੇ ਤੋਲ, ਮਨ ਦੇ ਆਰਾਮ ਲਿਆ ਹੈ ਮੋਲ। ਹੈਂ, ਇੰਨਾ ਕੀਮਤੀ ਹੈ ਕਿ ਇਹਨੂੰ ਦੇਖ ਕੇ ਰੱਬ ਵੀ ਖਰੀਦਿਆ ਜਾ ਸਕਦਾ, ਐਡੀ ਕੀਮਤੀ ਚੀਜ਼ ਕਿਰਾਏ ਨਾ ਪੈ ਜਾ। ਇਸ ਲਈ ਉਹਦੇ 'ਤੇ ਜ਼ੋਰ ਦਿੱਤਾ ਹੋਇਆ ਵੀ ਇਹਨੂੰ ਸਮਝਾ, ਭਾਵੇਂ ਤੈਨੂੰ ਇਹਦੇ ਨਾਲ ਲੜਨਾ ਪਵੇ। ਹੈ ਸ਼ਕਤੀਵਾਨ। ਔਰ ਅਜੀਬ ਘਟਨਾ ਇਹ ਹੈ, ਗੁਰੂ ਨੇ ਬਾਣੀ ਵਿੱਚ ਹਰ ਪੱਖ ਨੂੰ ਛੋਇਆ। ਕਹਿਣ ਲੱਗੇ ਮਨ ਇੱਕ ਹੱਥ ਹੀ ਹੈ, ਇਹ ਵਸ ਵਿੱਚ ਨਹੀਂ ਹਰਕਦੇ ਆਉਂਦਾ। ਪਰ ਨਾਲ ਹੀ ਦੁਨੀਆਂ ਦੇ ਲੋਕ ਵੀ ਕਹਿੰਦੇ ਨੇ ਕਿ ਹਾਥੀ ਜਿਉਂਦਾ ਲੱਖ ਦਾ ਮਰਿਆ ਸਵਾ ਲੱਖ ਦਾ, ਇਹ ਭਲਾ ਕਿਉਂ। ਮੈਂ ਤਾਂ ਹਰ ਗੱਲ ਦੀ ਕਈ ਵਿਚਾਰਨਾ ਵੀ ਹੁੰਦਾ ਕਿ ਆਖਰ ਕੀ ਇਹ ਲਫ਼ਜ਼ ਕਿਉਂ ਪ੍ਰਚਲਿਤ ਹੋਏ ਨੇ, ਹਾਥੀ ਜਿਉਂਦਾ ਲੱਖ ਦਾ ਮਰਿਆ ਸਵਾ ਲੱਖ ਦਾ। ਕਰ ਵੀ ਜਿੰਨੀ ਦੇਰ ਹਾਥੀ ਜਿਉਂਦਾ ਹੈ ਇਹਦੀ ਸ਼ਕਤੀ ਕੋਲੋਂ ਕੰਮ ਲਾਏ, ਪਰ ਤਾਂ ਹੋ ਸਕਦਾ ਜੇ ਕੰਟਰੋਲ ਕਰੇ। ਜਿਉਂਦੇ ਹਾਥੀ ਨੂੰ ਕੰਟਰੋਲ ਕਰਨਾ ਪੈਂਦਾ, ਕੰਟਰੋਲ ਕਰਨਾ ਪੈਂਦਾ। ਗੁਰੂ ਨੇ ਬਾਣੀ ਵਿੱਚ ਵੀ ਕਹਿ ਦਿੱਤਾ ਮਨ ਕੁੰਚਰ ਪੀਲਕ ਗੁਰੂ, ਗਿਆਨ ਕੁੰਡਾ ਜੈ ਖਿੰਚੇ ਤੈਂ ਜਾਏ, ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਜੜ ਪਾਏ। ਬਹੁਤ ਚਿੱਤੇ ਵਿਕਾਰ। ਅਤੇ ਕਹਿਣ ਲੱਗੇ ਜੇ ਮਨ ਤੇਰੇ ਕੋਲੋਂ ਕੰਟਰੋਲ ਨਾ ਹੋਵੇ, ਤਾਕਤਵਰ ਹੈ ਕਹਿੰਦੇ ਕੋਲੋਂ ਕੰਮ ਲੈ, ਪਰ ਜੇ ਤੇਰੇ ਕੋਲੋਂ ਕੰਟਰੋਲ ਨਾ ਹੋਵੇ ਤਾਂ ਬਿਵਾਰਾ ਹੋ ਜਾਏ। ਆਹ ਹੁਣੇ ਇੱਕ ਲਫਜ਼ ਆਏ ਨੇ ਗੁਰਬਾਣੀ ਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਬਦ ਦੇ, ਉਹ ਇਹ ਕਿ ਮਾਇਆ ਮੋਹ ਮਾਂ ਸੰਕਟ ਬਣ। ਮਾਇਆ ਦਾ ਮੋਹ ਜਿਹੜਾ ਹੈ ਉਹ ਇੱਕ ਬੜਾ ਭਿਆਨਕ ਜੰਗਲ ਹੈ, ਬਣ ਹੈ, ਉਹਦੇ ਨਾਲ ਤੇਰਾ ਸੰਬੰਧ ਬਣ ਗਿਆ। ਤੂੰ ਜੰਗਲਾਂ ਵਿੱਚ ਰਹਿਣਾ ਪਸੰਦ ਕਰਦਾ, ਹਾਥੀ ਦਾ ਕੰਮ ਕੀ ਹੈ। ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉੱਜੜ ਪਾਏ। ਉੱਜੜ ਕਿਹਨੂੰ ਕਹਿੰਦੇ ਨੇ? ਬਣ ਨੂੰ, ਜੰਗਲ ਨੂੰ, ਫਿਰ ਫਿਰ ਉੱਜੜ ਜਾਂਦਾ। ਪਰ ਕਹਿਣ ਲੱਗੇ ਜੇ ਮਨ ਕੰਟਰੋਲ ਨਾ ਹੋਵੇ, ਹਾਥੀ ਕੰਟਰੋਲ ਵਿੱਚ ਆਇਆ ਤਾਂ ਬਹੁਤ ਚੰਗਾ ਹੈ, ਜਿਉਂਦਾ ਰਹੇ, ਪਰ ਜੇ ਕੰਟਰੋਲ ਨਾ ਹੋਵੇ ਤਾਂ ਇਹਨੂੰ ਮਾਰ ਦੇ, ਫਿਰ ਸਵਾ ਲੱਖ ਦਾ ਹੋ ਜਾਏਗਾ, ਫਿਰ ਸਵਾ ਲੱਖ ਦਾ ਹੋ ਜਾਏਗਾ। ਕਿਉਂ? ਕਿਉਂਕਿ ਜਿਸ ਦਿਨ ਮਨ ਮਰੇਗਾ ਉਸ ਦਿਨ ਰੱਬ ਮਿਲ ਜਾਏਗਾ, ਉਹਦੇ ਨਾਲੋਂ ਜ਼ਿਆਦਾ ਕੀਮਤੀ ਹੋ ਜਾਏਗਾ। ਗੁਰੂ ਨੇ ਬਾਣੀ ਅੰਦਰ ਹਰ ਗੱਲ ਦਾ ਫੈਸਲਾ ਕਰ ਦਿੱਤਾ। ਕਹਿੰਦੇ ਨੇ ਬਿਨ ਮਨ ਮੂਏ, ਗੁਰਬਾਣੀ ਆਪਾਂ ਪੜ੍ਹਨੇ, ਕਹਿਣ ਲੱਗੇ ਬਿਨ ਮਨ ਮੂਏ ਕੈਸੇ ਹਰ ਪਾਏ। ਜੇ ਤੂੰ ਮਨ ਨੂੰ ਮਾਰੇ ਨਾ ਤਾਂ ਰੱਬ ਕਿਵੇਂ ਮਿਲੇ? ਉਹ 1.25 ਲੱਖ ਦਾ ਹੋਵੇਗਾ ਤਾਂ ਹੀ ਮਿਲੇਗਾ, ਫਿਰ ਹੋਰ ਜ਼ਿਆਦਾ ਕੀਮਤ ਵੱਧ ਗਈ, ਰੱਬ ਮਿਲ ਗਿਆ।
ਕਹਿਣ ਲੱਗੇ ਬਿਨ ਮਨ ਮੂਹੇ ਕੈਸੇ ਹਰ ਪਾਏ। ਅਗਲੇ ਪਾਸੇ ਕਹਿਣ ਲੱਗੇ ਹਾਥੀ ਨੂੰ ਮਾਰਨਾ ਕਿਹੜਾ ਸੌਖਾ ਹੈ, ਜੇ ਕੰਟਰੋਲ 'ਚ ਨਾ ਆਵੇ ਤੁਹਾਨੂੰ ਮਾਰਾਂ ਕਿਵੇਂ, ਬਲਵਾਨ। ਅਤੇ ਗੁਰੂ ਨੇ ਇਹ ਵੀ ਜਵਾਬ ਦੇ ਦਿੱਤਾ, ਕਹਿਣ ਲੱਗੇ ਮਨ ਮਰੈ ਦਾਰੂ ਜਾਣੇ ਕੋਏ, ਜੇ ਤੇਰੇ ਕੰਟਰੋਲ ਵਿੱਚ ਨਾ ਰਹੇ ਤਾਂ ਤੈਨੂੰ ਮਾਰਨ ਦਾ ਤਰੀਕਾ ਵੀ ਦੱਸਣਾ, ਤਾਂ ਕਿ ਲੱਖ ਦੀ ਉੱਥੋਂ ਸਵਾ ਲੱਖ ਦਾ ਹੋ ਜਾਏ, ਉਦੋਂ ਵੀ ਕੀਮਤੀ ਹੋ ਜਾਏ। ਕਹਿਣ ਲੱਗੇ ਮਨ ਮਰੈ ਦਾਰੂ ਜਾਣੇ ਕੋਈ, ਕਿਵੇਂ ਮਰਦਾ ਹੈ, ਮਨ ਸ਼ਬਦ ਮਰੈ ਬੂਝੇ ਜਣ ਕੋਲੇ, ਫੈਸਲੇ ਬਣੀ ਦੇ ਨੇ। ਹੁਣ ਸਾਡੇ ਦੁਖਾਂਤ ਕੀ ਹੈ ਕਿ ਮਨ ਅੰਧਾ ਬੋਲਾ ਹੈ, ਨਾ ਇਹ ਸ਼ਬਦ ਨਾਲ ਜੁੜ ਰਿਹਾ ਨਾ ਗੁਰੂ ਨਾਲ ਜੁੜ ਰਿਹਾ, ਇਹ ਮਨ ਅੰਧਾ ਬੋਲਾ ਹੈ, ਕਿਸ ਆਖ ਸੁਣਾ ਹੈ, ਮੈਂ ਕਿਹਨੂੰ ਸਮਝਾਵਾਂ, ਇਹ ਸਮਝਦਾ ਨਹੀਂ। ਬੜੀ ਕੋਸ਼ਿਸ਼ ਕੀਤੀ ਹੈ, ਇਹ ਸਮਝਦਾ ਨਹੀਂ। ਅਤੇ ਕਹਿਣ ਲੱਗੇ ਜੇ ਇਹ ਕਦੀ ਸਮਝ ਜਾਏ, ਚੰਗੇ ਪਾਸੇ ਲੱਗ ਪਏ, ਤਾਂ ਰੱਬ ਦੇ ਮਿਲਾਪ ਦਾ ਸਾਧਨ ਵੀ ਇਹੋ ਹੀ ਹੈ। ਇਸ ਲਈ ਕਹਿਣ ਲੱਗੇ ਮਨ ਭੁੱਲੇ ਬਹੁਤ ਚਿੱਤ ਹੈ ਵਿਕਾਰ, ਮਨ ਭੁੱਲੇ ਸਿਰ ਆਵੇ ਬਹਾਰ। ਅਤੇ ਤੀਜੀ ਵੀ ਕਹਿਣ ਲੱਗੇ ਮਨ ਮਾਨੇ ਹਰ ਇੱਕ ਅੰਕਾਰ, ਜੇ ਕਦੀ ਮਨ ਚੰਗੇ ਪਾਸੇ ਲੱਗਣ ਲਈ ਮੰਨ ਜਾਏ ਤਾਂ ਇੱਕ ਓੰਕਾਰ ਦਾ ਰੂਪ ਹੋ ਸਕਦਾ, ਫਿਰ ਮਨ ਵਿੱਚ ਅਤੇ ਰੱਬ ਵਿੱਚ ਕੋਈ ਫਰਕ ਨਹੀਂ ਰਹਿੰਦਾ। ਮੈਂ ਇੱਕ ਵਾਰ ਕੀਤੀ ਸੀ ਵੀ ਬਾਬਾ ਕਬੀਰ ਜੀ ਨੇ ਇਹ ਗੱਲ ਕਿਉਂ ਕਹਿ ਦਿੱਤੀ, ਸੰਤਨ ਸਿਆ ਕਬੀਰਾ ਵਿਗੜਿਓ ਸੋ ਕਬੀਰ ਰਾਮੇ ਹੋਏ ਨਿਬਰਿਓ। ਕਬੀਰ ਰਾਮ ਕਿਵੇਂ ਹੋ ਗਿਆ, ਮਨ ਬਦਲ ਗਿਆ, ਹੁਣ ਮਨ ਆਪਣਾ ਨਹੀਂ ਰਿਹਾ, ਉਹ ਮਨ ਮਰ ਗਿਆ ਜਿਹੜਾ ਆਪਣਾ ਮਨ ਸੀ। ਮੈਂ ਕੋਸ਼ਿਸ਼ ਕੀਤੀ ਸੀ ਕੰਟਰੋਲ 'ਚ ਹੋ ਜਾਏ, ਸਮਝਾਇਆ ਸਮਝ ਜਾਏ, ਪਰ ਨਹੀਂ ਸੀ ਸਮਝਿਆ, ਅਖੀਰ ਨੂੰ ਸ਼ਬਦ ਨਾਲ ਮਾਰ ਦਿੱਤਾ, ਹੁਣ ਉਹ ਮਰ ਗਿਆ ਹੈ, ਇਸ ਲਈ ਹੁਣ ਮੈਂ ਪ੍ਰਭੂ ਦਾ ਰੂਪ ਹੋ ਗਿਆ। ਮਨ ਮਰੇ ਦਾਰੂ ਜਾਣੇ ਕੋਏ, ਮਨ ਸ਼ਬਦ ਮਰੇ ਬੁੱਝ ਜਾਣ ਕੋਏ। ਅਤੇ ਇਹੋ ਹੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਮਝਾਈ ਬਾਣੀ ਵਿੱਚ, ਅਤੇ ਕਹਿਣ ਲੱਗੇ ਮੈਂ ਕੀ ਕਰਾਂ, ਆਓ ਦੁਨੀਆ ਦੇ ਲੋਕੋ, ਮਨ ਬੜੀ ਕੰਮ ਦੀ ਚੀਜ਼ ਹੈ, ਤਨ ਦਾ ਜਿਹੜਾ ਇਹ ਮਨੁੱਖਾ ਜੀਵਨ ਮਿਲਿਆ ਇਹਨੂੰ ਬਿਰਥਾ ਨਾ ਹੋਵੇ, ਇਸ ਲਈ ਮਨ ਮੈਨੇਜਰ ਹੈ ਇਹਦਾ ਤਨ ਦਾ, ਇਹ ਨਾ ਹੋਵੇ ਬਿਰਥਾ ਚਲੀ ਜਾਏ। ਅਵਰ ਕਾਜ ਤੇਰੇ ਕਿਤੇ ਨਾ ਕੰਮ ਮਿਲ ਸਾਧ ਸੰਗਤ ਭੱਜ ਕੇਵਲ ਨਾਮ, ਕਿਤੇ ਬਿਰਥਾ ਨਾ ਚਲੀ ਜਾਏ। ਇਸ ਲਈ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਿਹੜੀ ਅਜੀਬ ਗੱਲ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ ਇਹ ਤਾਂ ਵੇਦ ਪੁਰਾਣ ਅਤੇ ਸਾਰਾ ਕੁਝ ਪੁਰਾਣ ਸਭ ਕੁਝ ਸਮਝ ਸਾਧ ਮਗ ਸੁਣ ਕਰ, ਵੇਦ ਪੁਰਾਣ ਵੀ ਸੁਣਦਾ ਅਤੇ ਸਾਧ ਮਗ ਜਿਹੜੇ ਉਹਨਾਂ ਵੇਦ ਪੁਰਾਣ ਭਾਵ ਧਰਮ ਗ੍ਰੰਥਾਂ ਦੇ ਸਿਧਾਂਤ ਨੂੰ ਅਪਣਾ ਕੇ ਉਹਦੇ ਅਨੁਸਾਰ ਚੱਲਣ ਵਾਲੇ ਨੇ, ਉਹਨਾਂ ਦੇ ਰਾਹ ਵੀ ਇਹਨੇ ਸੁਣੇ ਨੇ, ਸਾਧ ਮਗ ਮਗ ਕਹਿੰਦੇ ਨੇ ਰਾਹ ਨੂੰ, ਉਹਨਾਂ ਦੇ ਰਾਹ ਵੀ ਇਹਨੇ ਸੁਣੇ ਨੇ, ਪਰ ਨਾ ਇਹਨੇ ਵੇਦ ਪੁਰਾਣ ਦੀ ਗੱਲ ਮੰਨੀ ਹੈ, ਨਾ ਉਹਨਾਂ ਦੇ ਰਾਹ ਜਾਣ ਕੇ ਵੇਖ ਕੇ ਉਹਨਾਂ ਰਾਹਾਂ 'ਤੇ ਚੱਲਿਆ। ਕਹਿਣ ਲੱਗੇ ਮੈਨੂੰ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਇਹ ਨਜ਼ਰ ਆਈ ਹੈ ਕਿ ਇਹਨੇ ਮਨੁੱਖਾ ਦੇਹੀ ਤਾਂ ਪ੍ਰਾਪਤ ਕਰ ਲਈ ਹੈ, ਦੁਰਲਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਸਰਾਵੇ, ਪਰ ਜੀਵਨ ਬਿਰਥਾ ਕਰ ਰਿਹਾ ਹੈ। ਮਾਇਆ ਮੋਹ ਮਾਂ ਸੰਕਟ ਬਣ ਤਾਸ ਰੁਚੂ ਪਜਾਵੇ, ਉਹਦੇ ਨਾਲ ਇਹਦਾ ਸੰਬੰਧ ਹੈ। ਇਹ ਜੰਗਲ ਵਿੱਚ ਰਹਿਣਾ ਚਾਹੁੰਦਾ ਜਿੱਥੇ ਭਿਆਨਕ ਜਾਨਵਰ ਨੇ, ਜਿੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਰਗੇ ਭਿਆਨਕ ਜਾਨਵਰ ਇਸਦੇ ਜੀਵਨ ਨੂੰ ਬਰਬਾਦ ਕਰ ਰਹੇ ਨੇ, ਉੱਥੇ ਰਹਿਣਾ ਚਾਹੁੰਦਾ ਹੈ। ਅਤੇ ਪ੍ਰਭੂ ਜਿਹੜਾ ਜੰਗਲਾਂ ਵਿੱਚ ਵੀ ਇੱਕ
ਘਰਾਂ ਵਿੱਚ ਵੀ ਈਹਾਂ ਊਹਾਂ ਸਰਬ ਥੋਕ ਮੈਂ ਜਿਸੇ ਹਮਾਰੀ ਚਿੰਦ ਉਹ ਪ੍ਰਭੂ ਜਿਹੜਾ ਉਹਦੇ ਨਾਲ ਇਹ ਸੰਬੰਧ ਨਹੀਂ ਰੱਖਦਾ। ਕਹਿਣ ਲੱਗੇ ਅੰਤਰ ਬਾਹਰ ਸਦਾ ਸੰਗ ਪ੍ਰਭ ਤਾਸਿਓ ਨਿਉ ਨਾ ਲਾਵੈ ਉਹਦੇ ਨਾਲ ਇਹ ਸੰਬੰਧ ਹੀ ਨਹੀਂ ਰੱਖਦਾ। ਕਹਿਣ ਲੱਗੇ ਇਸ ਲਈ ਮੈਂ ਬਾਰ ਬਾਰ ਇੱਕ ਗੱਲ ਕਹਿਣਾ ਉਹ ਭਲਿਆ ਬੇਸ਼ੱਕ ਤੈਨੂੰ ਝਗੜ ਕੇ ਵੀ ਸਮਝਾਉਣਾ ਪਵੇ ਹੋਰ ਦੁਨੀਆਂ ਦੇ ਝਗੜੇ ਵੀ ਤਾਂ ਲੈਣਾ ਜਿਹੜੇ ਵਿਅਰਥ ਨੇ ਆ ਮਨ ਨਾਲ ਝਗੜ ਗੁਰਬਾਣੀ ਕਹਿੰਦੀ। ਕਹਿਣ ਲੱਗੇ ਦੇਖ ਮਨ ਨਾਲ ਝਗੜਾ ਵੀ ਕਰਨਾ ਪਵੇ ਝਗੜ ਵੀ ਇਹਦੇ ਨਾਲ ਅਤੇ ਬੈਠ ਵੀ ਇਹਦੇ ਨਾਲ ਮਨ ਹੀ ਨਾਲ ਝਗੜਾ ਮਨ ਹੀ ਨਾਲ ਸੱਤ ਮਨ ਹੀ ਮਨ ਸਮਾਵੇ। ਕਹਿਣ ਲੱਗੇ ਝਗੜਾ ਵੀ ਮਨ ਨਾਲ ਕਰ ਬਾਹਰਲੀਆਂ ਗੱਲਾਂ ਨਾਲ ਲੋਕਾਂ ਨਾਲ ਝਗੜਾ ਤੇਰਾ ਇਸੇ ਗੱਲ ਤੋਂ ਤੇਰੀ ਮਰਜ਼ੀ ਨਾਲ ਨਹੀਂ ਚੱਲਦੇ ਜਿੱਥੇ ਵੀ ਤੇਰਾ ਝਗੜਾ ਹੈ ਉੱਥੇ ਅਣਬਣ ਇਸੇ ਗੱਲ ਦੀ ਹੈ ਵੀ ਤੇਰੀ ਮਰਜ਼ੀ ਨਹੀਂ ਚੱਲਦੀ ਅਤੇ ਜੇ ਮਨ 'ਤੇ ਤੇਰੀ ਮਰਜ਼ੀ ਨਹੀਂ ਚੱਲ ਰਹੀ ਤਾਂ ਇਹਦੇ ਨਾਲ ਕਿਉਂ ਨਹੀਂ ਝਗੜਦਾ। ਕਹਿਣ ਲੱਗੇ ਮਨ ਹੀ ਨਾਲ ਝਗੜਾ ਮਨ ਹੀ ਨਾਲ ਸੱਥ ਮਨ ਹੀ ਨਾਲ ਮਨ ਹੀ ਮਨ ਸਮਾਵੇ। ਇਸ ਲਈ ਗੱਲ ਸਮਝਾਉਣ ਦੀ ਹੈ ਅਤੇ ਉਹ ਹੈ ਮਨ ਨੂੰ ਸਮਝਾਉਣ ਦੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ 6ਵੇਂ ਸ਼ਬਦ ਵਿੱਚ ਗੋੜੀ ਰਾਗ ਅੰਦਰ ਇਹ ਗੱਲ ਪ੍ਰੇਰਨਾ ਵਜੋਂ ਸਾਨੂੰ ਸਾਰਿਆਂ ਨੂੰ ਆਖੀ ਹੈ ਕਿ ਭਲਿਓ ਆਪਣੇ ਮਨ ਨੂੰ ਸਮਝਾਓ ਦੁਨੀਆਂ ਨੂੰ ਪੁੱਤਰਾਂ ਨੂੰ ਭੈਣਾਂ ਨੂੰ ਬਲਕਿ ਇੱਥੋਂ ਤੱਕ ਕਹਿ ਦਿੱਤਾ ਤੇਰੀ ਹਾਲਤ ਕੀ ਹੈ। ਬਹੁ ਪ੍ਰਪੰਚ ਕਰ ਪਰ ਧਨ ਲਿਆਵੇ ਸੁਤ ਧਾਰਾ ਮਨ ਲੁਟਾਵੇ ਮਨ ਮੇਰੇ ਭੁੱਲੇ ਕਪਟ ਨਾ ਕੀਜੈ ਮਨ ਮੇਰੇ ਭੁੱਲੇ ਕਪਟ ਨਾ ਕੀਜੈ ਅੰਤ ਨਵੇਰਾ ਤੇਰੇ ਜੀ ਪੈਲੀ ਚ ਛਿਣ ਛਿਣ ਤਨ ਛੀਜੈ ਇਹ ਤਨ ਤਾਂ ਚਲਾ ਜਾਣਾ ਅਤੇ ਮਨ ਜਦੋਂ ਖਾਲੀ ਹੱਥ ਵਾਪਸ ਜਾਏਗਾ ਉਦੋਂ ਕੇਵਲ ਅਤੇ ਕੇਵਲ ਪਛਤਾਵਾ ਹੀ ਰਹਿ ਜਾਏਗਾ ਨਾ। ਮੈਂ ਇੱਕ ਵਾਰ ਕੀਤੀ ਸੀ ਕਿ ਸੰਸਾਰ ਅੰਦਰ ਇੰਨੀ ਦੌਲਤ ਕਮਾਉਣ ਵਾਲਾ ਸਿਕੰਦਰ ਕਹਿੰਦੇ ਨੇ ਜਦੋਂ ਅੰਤ ਸਮਾਂ ਨੇੜੇ ਆਇਆ ਉਹਨੂੰ ਖਿਆਲ ਆਇਆ ਮੈਂ ਕੁਛ ਵੀ ਨਹੀਂ ਲਿਜਾ ਸਕਦਾ ਆਪਣੇ ਮਿੱਤਰਾਂ ਨੂੰ ਨੇੜੇ ਬੁਲਾਇਆ। ਕਹਿਣ ਲੱਗਾ ਮੇਰੇ ਮਰਨ ਤੋਂ ਬਾਅਦ ਜਦੋਂ ਮੈਨੂੰ ਕਫਨ ਵਿੱਚ ਲਪੇਟੋ ਮੇਰੇ ਹੱਥ ਦੋਨੋਂ ਬਾਹਰ ਕੱਢ ਦੇਣਾ। ਮਿੱਤਰ ਹੈਰਾਨ ਹੋਏ ਜੀ ਇਹ ਕੈਸੀ ਮੰਗ ਹੈ ਹੱਥ ਦੋਨੋਂ ਬਾਹਰ ਕੱਢ ਦੇਣਾ। ਕਹਿਣ ਲੱਗਾ ਮੈਂ ਦੁਨੀਆ ਦਾ ਇੱਕ ਭੁਲੇਖਾ ਦੂਰ ਕਰਨਾ ਚਾਹੁੰਦਾ ਕਿ ਸਿਕੰਦਰ ਹੈ ਸਿਕੰਦਰੇ ਆਜ਼ਮ ਜਬ ਜਹਾਂ ਸੇ ਚਲਾ ਤੋ ਹੱਥ ਖਾਲੀ ਕਫਨ ਸੇ ਬਾਹਰ ਥਾ ਹੱਥ ਖਾਲੀ ਅਤੇ ਗੁਰੂ ਨੇ ਉਹ ਗੱਲ ਬਾਣੀ ਵਿੱਚ ਆਖ ਦਿੱਤੀ। ਕਹਿਣ ਲੱਗੀ ਮਨ ਮੇਰੇ ਭੁੱਲੇ ਕਪਟ ਨਾ ਕੀਜੈ ਅੰਤ ਨਵੇਰਾ ਤੇਰੇ ਜੀ ਪੈਲੀ ਜੈ ਛਿਣ ਛਿਣ ਕਰ ਛੀਜੈ ਜਰਾ ਜਰਾਵੇ ਜਰਾ ਜਰਾਵੇ ਤਬ ਤੇਰੀ ਓਕ ਕੋ ਪਾਣੀਓ ਨਾ ਪਾਵੇ ਕਹਿਤ ਕਬੀਰ ਕੋਈ ਨਹੀਂ ਤੇਰਾ ਕਹਿਤ ਕਬੀਰ ਕੋਈ ਨਹੀਂ ਤੇਰਾ ਹਿਰਦੇ ਨਾਮ ਮੁਖ ਕਹਿਤ ਕਬੀਰ ਕੋਈ ਨਹੀਂ ਤੇਰਾ ਆਪਣੇ ਹਿਰਦੇ ਵਿੱਚ
राम जप उन्हूं टिका लाए। हिरदे राम समार सवेरा, क्योंकि कुर्बानी दी बहुत ही अल्फाज लफज जेडे ने वो एक एग्जाम्पल ने। इत्थे सवेरा तो भाव है बुढ़ेपा, चिट्टा दिन, रात तो भाव है काली रात, काले वाल। सतगुरु ने बाणी अंदर ये संज्ञा उदाहरण कई थावें दिता है। रहन गई मत दिन भी जाए, जिंदा मतलब सी जवानी चली गई मत बुढ़ेपा भी चला जाए, क्योंकि दिन चिट्टा हुंदा है, सफेद हुंदा है, चानन हुंदा है, ते रात अंधेरी हुंदी, कालिक हुंदी है। जवानी काले रोमां दी निशानी है, ते बुढ़ेपा चिट्टे वालां दी निशानी है। रहन गई मत दिन भी जाए। ते दूजी एग्जाम्पल दित्ती उहने, भंवर गाए भंवर काला हुंदा है, बग बैठे आए बगला सफेद हुंदा है। कहन लगे सफेदी जिहड़ी है ये बुढ़ेपे की निशानी है। तो इत्थे भी लफज गया हिरदे राम समार, वेख सवेरा आ गया, बुढ़ा हुआ शेख फरीद कंबल लगी दे, जे सवरिया जीवनम हितन सीखे। पर ये गल्लां सारियां मन नूं समझा, उन्हां नूं समझांदिआं समझांदिआं सतगुरु ने बाणी विच आख्या, अरे मन मैं तो छिन छिन समझावा, मैं तो छिन छिन हर पल तैनू ही समझांदा रह गया। 500 वर आ गया बीत गया, श्री गुरु ग्रंथ साहिब नूं सानू समझांदिआं असीं सुणदे हाँ पर समझदे नहीं। गुरु तेग बहादुर पातशाह जी ने भी एहो गल आखी, कह लगी को माई भूलिया मन समझा, को माई भूलिया मन समझा, वेद पुराण साधु मग सुने कर। वेद पुराण भी सुनता है, भाव धार्मिक ग्रंथ गुरबाणी भी सुनता है पढ़ता है, ते चंगे लोगों के जीवन का दृश्य भी देखता है, गुरु के जीवन इतिहास नू भी पढ़ता है, पर आप नहीं समझ रहा। वेद पुराण साधु मग सोने करे, वेद पुराण साधु मग सोने करे, निमखना हर गुण गावे, हर गुण गावे, को माई भूलिया मन समझा, को माई भूलिया मन समझा, तेनू समझा के कंट्रोल कर, जां फिर उन्हूं गुरु दे शब्द दे सामने मार दे, तां कि लख दा नहीं सवा लख दा हो जाए। सो इन्हां शब्दां नाल कोशिश करेंगे कल इस सब्जेक्ट नूं आपां होर अग्गे ले जाइए, समझिए मन नूं समझाण दी लोड़ क्यों है। मन बिना मनुख अधूरा है। रब ने प्रभु ने जदों संसार अंदर जीव नूं जन्म दिता है ना भेजिया, सब तो कीमती
ਅਤੇ ਸਭ ਤੋਂ ਜ਼ਰੂਰਤ ਦੀ ਚੀਜ਼ ਮਨ ਨਾਲ ਦਿੱਤਾ ਹੈ। ਅਤੇ ਪਿਛਲੇ ਦਿਨਾਂ 'ਚ ਵੀ ਲਫ਼ਜ਼ ਆਏ ਸਨ ਕਿ ਮਨ ਬਿਨਾਂ ਇਹਦਾ ਸਾਰਾ ਹੀ ਕੰਮ ਅਧੂਰਾ ਹੈ, ਨਾ ਇਹ ਬਿਜ਼ਨਸ, ਮਨ ਨਾ ਲਾਵੇ ਤਾਂ ਬਿਜ਼ਨਸ ਨਹੀਂ ਹੁੰਦੀ, ਮਨ ਨਾ ਲਾਓ ਤਾਂ ਪੜ੍ਹਾਈ ਨਹੀਂ ਹੁੰਦੀ, ਮਨ ਨਾ ਲਾਵੇ ਤਾਂ ਭਗਤੀ ਵੀ ਨਹੀਂ ਹੁੰਦੀ। ਇਸ ਲਈ ਦੀਨ ਅਤੇ ਦੁਨੀ ਦੋਨੋਂ ਹੀ ਚੀਜ਼ਾਂ ਇਸ ਮਨ ਨਾਲ ਜੁੜੀਆਂ ਹੋਈਆਂ ਨੇ। ਇਸ ਲਈ ਆਪਾਂ ਹੁਣ ਮਨ ਦਾ ਅਗਲਾ ਹਿੱਸਾ ਵੀ ਕੱਲ੍ਹ ਨੂੰ ਸਵੇਰੇ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।